ਜਾਨੂੰ ਬਣੀ ਸੀਟੀ ਵੱਜੀ। ਹੈਲੋ ਗਾਇਸ, ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ, ਕਿਵੇਂ ਤੁਸੀਂ ਸਾਰੇ? ਆਈ ਹੋਪ ਸਾਰੇ ਠੀਕ ਹੋ। ਸੋ ਆਪਾਂ ਅੱਜ ਦਾ ਬਲੌਗ ਲੈ ਕੇ ਆ ਗਏ। ਅੱਜ ਆਪਣਾ ਹੈਗਾ ਵਾ ਸਾਲਟ ਡੇ, ਪੀਜ਼ਾ ਲੈਣਾ ਅੱਜ ਆਪਣਾ। ਸੋ ਕੁੱਕਰ 'ਤੇ ਮੈਂ ਆਲੂ ਉਬਲਣੇ ਚੜ੍ਹਾ ਦਿਆ, ਦੇਖ ਸਕਦੇ ਹੋ ਤੁਸੀਂ ਸਮਾਨ ਕਿੰਨਾ ਮੇਰਾ ਥੱਲੇ ਪਿਆ ਵਾ। ਰਾਤ ਲਿਆ ਕੇ ਉੱਥੋਂ ਸਾਰਾ ਸਮਾਨ ਨੀਚੇ ਹੀ ਰੱਖਤਾ, ਕਿਉਂਕਿ ਉੱਪਰ ਜਗ੍ਹਾ ਨਹੀਂ ਹੈਗੀ, ਕੋਈ ਸੈਲਫ ਨਹੀਂ ਹਜੇ ਹੈਗੀ ਕੋਈ। ਅਤੇ ਇੱਧਰ ਅਰਮਨ ਬੈਠਾ ਵਾ, ਧਨੀਆ ਕਰਦਾ ਵਾ। ਅਤੇ ਅਰਮਨ ਗੁੱਡ ਮੋਰਨਿੰਗ ਬੋਲ ਦਿਓ। ਗੁੱਡ ਮੋਰਨਿੰਗ। ਸੋ ਮੈਂ ਲਸਣ ਅਤੇ ਅਦਰਕ ਦਾ ਪੇਸਟ ਤਿਆਰ ਕਰਦੀ ਹਾਂ, ਛਿੱਲ ਕੇ ਲਸਣ ਅਤੇ ਅਦਰਕ ਮੈਂ ਇਹਦਾ ਪੇਸਟ ਤਿਆਰ ਕਰੂੰਗੀ। ਅਤੇ ਕੁੱਕਰ ਦੀ ਉਹ ਨਹੀਂ ਨਿਕਲਦੀ ਗੀ, ਕੁੱਕਰ ਦੀ ਸੀਟੀ ਨਹੀਂ ਵੱਜਦੀ, ਉਹਦੀ ਭਾਫ਼ ਕੱਢਣੀ ਪੈਂਦੀ ਇੱਕ ਵਾਰੀ। ਸੋ ਬਾਈ, ਸਿੱਧਾ ਚਨੇ ਉਬਲਣੇ ਧਰੇ ਹੋਏ ਆ ਮੇਰੇ। ਆਹ ਆਲੂ ਮੈਂ ਉਬਾਲ ਲਿਆ, ਇਹਨੇ ਇੱਕ ਕੁੱਕਰ ਆਲੂ ਦਾ ਉਬਾਲ ਲਿਆ ਅਤੇ ਦੂਜਾ ਧਰਿਆ ਹੋਇਆ ਵਾ। ਬਸ ਇਹ ਵੀ ਦੋ ਸੀਟੀਆਂ 'ਤੇ ਆਲੂ ਉਬਲੇ ਜਾਂਦੇ ਆ, ਇਹ ਪੁਰਾਣੇ ਆਲੂ ਆ, ਛੇਤੀ ਉਬਲੇ ਜਾਂਦੇ ਆ। ਅਤੇ ਸੋ ਗਾਇਸ, ਹੁਣ ਮੈਂ ਆਲੂ ਉਬਾਲੇ ਹੋਏ ਛਿੱਲਦੀ ਹਾਂ, ਛਿੱਲ ਕੇ ਰੱਖਦੀ ਹਾਂ। ਅਤੇ ਉੱਧਰ ਮੇਰੇ ਸਬਜ਼ੀ ਨੂੰ ਤੜਕਾ ਲਾ ਤਾ ਮੈਂ, ਗੈਸ 'ਤੇ ਬਣਦੇ ਆ, ਚਨੇ ਰਿੱਝਦੇ ਆ। ਅਤੇ ਅਰਮਨ ਅਰਮਨ ਉੱਠ ਕੇ ਲੱਗ ਗਿਆ, ਫਰੈਸ਼ ਹੋ ਆਇਆ ਅਰਮਨ, ਅਤੇ ਅਰਮਨ ਬਣਦਾ ਪੱਗ। ਅਤੇ ਮੈਂ ਇਹਨੂੰ ਕਿਹਾ ਵੀ ਚੱਲਦੇ ਹਾਂ ਅੱਜ ਸਾਰੇ, ਜਲਦੀ ਚੱਲਦੇ ਹਾਂ, ਟਾਈਮ ਹੋਇਆ 6:30 ਹੋ ਗਿਆ ਬਸ। ਅਸੀਂ 15 ਮਿੰਟਾਂ ਤੱਕ ਤੱਕ ਪੈਣਾ ਵਾ, ਫਿਰ ਤੁਹਾਨੂੰ ਮਿਲਦੇ ਹਾਂ, ਦਿਖਾਵਾਂਗੇ। ਬਲੌਗ ਜ਼ਿਆਦਾ ਬਣਾ ਨਹੀਂ ਹੁੰਦਾ ਕਿਉਂਕਿ ਅਸੀਂ ਟਾਈਮ ਨਹੀਂ ਹੁੰਦੇ ਹਾਂ, ਨਹੀਂ ਤਾਂ ਨਹੀਂ ਬੀਜੀ ਹੁੰਦੇ ਹਾਂ, ਸਟਾਰਟ ਕਰਿਆ ਕਰਕੇ ਨਾ ਕੁਛ ਪਤਾ ਘੱਟ ਲੱਗਦਾ ਹਜੇ। ਸੋ ਫਿਰ ਬਲੌਗ ਪੂਰਾ ਬਣਾਇਆ ਕਰਾਂਗੇ। ਕੰਮ ਵੱਲ ਤਾਂ ਬਹੁਤ ਪੈਂਦਾ, ਅਰਜਦੇ ਤਾਂ ਬਹੁਤ ਆ, ਪਰ ਬਲੌਗ 'ਚ ਨਹੀਂ ਲੈ ਹੁੰਦਾ ਹੈਗਾ। ਅਤੇ ਚਲੋ ਫਿਰ ਮਿਲਦੇ ਹਾਂ। ਸੋ ਗਾਇਸ, ਦੇਖ ਸਕਦੇ ਹਾਂ ਆਪਾਂ ਪਹੁੰਚ ਗਏ, ਅਤੇ ਆਪਾਂ ਆਪਣਾ ਛੋਟਾ ਜਿਹਾ ਹੋਟਲ ਲੈ ਆਉਂਦਾ ਇੱਥੇ। ਅਤੇ ਅੱਜ ਇਹਦੇ 'ਤੇ ਆਹ ਵਿਛਾ ਲਿਆ ਜਿਹੜਾ ਆਪਾਂ ਕੱਲ੍ਹ ਮੈਟ ਲਿਆਏ ਸੀਗੇ, ਦੇਖ ਸਕਦੇ ਹਾਂ। ਅਤੇ ਅਰਮਨ ਖੜ੍ਹਾ ਵਾ, ਸਰਦਾਰ ਜੀ, ਸਰਦਾਰੀ ਦੀ ਅਰਮਨ ਅੱਡੀ ਲੁੱਕਾ। ਅਤੇ ਇੱਧਰ ਆਪਣਾ ਟੇਬਲ ਲੱਗਿਆ ਹੋਇਆ ਵਾ, ਬਾਲਟੀ ਪਈ ਆ, ਅਤੇ ਬਾਲਟੀ 'ਚ ਪਾਣੀ ਭਰਿਆ ਹੋਇਆ ਵਾ। ਸੋ ਬਸ ਦੇਖ ਸਕਦੇ ਹੋ ਕਿੰਨਾ ਹਨੇਰਾ ਹੋ ਗਿਆ ਵਾ, ਅਤੇ ਮੈਂ ਹਜੇ ਇੱਥੇ ਖੜ੍ਹੀ ਹਾਂ, ਪੈਕ ਕਰੀ ਬੈਠੀ ਹਾਂ ਸਮਾਨ। ਅਤੇ ਅਰਮਨ ਆਇਆ ਨਹੀਂ ਮੈਨੂੰ ਲੈਣ, ਅਤੇ ਅਰਮਨ ਆਊਗਾ ਤਾਂ ਫਿਰ ਆਪਾਂ ਜਾਵਾਂਗੇ। ਹੈਲੋ ਗਾਈਸ, ਗੁੱਡ ਮੋਰਨਿੰਗ, ਕੀ ਹਾਲ ਚਾਲ ਆ, ਕਿਵੇਂ ਤੁਸੀਂ ਸਾਰੇ? ਆਈ ਹੋਪ ਸਾਰੇ ਠੀਕ ਹੋ। ਸੋ ਅੱਜ ਦਾ ਬਲੌਗ ਆਪਾਂ ਸਟਾਰਟ ਕਰਨ ਲੱਗੇ ਹਾਂ, ਸੈਲਫ ਦੇਖਦੇ ਹਾਂ। ਸੋ ਮੈਂ ਤੜਕੇ ਦੀ ਤਿਆਰੀ ਕਰਦੀ ਹਾਂ, ਲਸਣ ਛਿੱਲਦੀ ਹਾਂ, ਇੱਧਰ ਇੰਨਾ ਕੁ ਤੜਕਾ ਚੀਰਦਾ ਵਾ, ਹਜੇ ਲਸਣ ਮੈਂ ਹੋਰ ਛਿੱਲਦੀ ਹਾਂ। ਅਤੇ ਇਹਦੇ 'ਚ ਲਸਣ ਅਤੇ ਅਦਰਕ ਮੈਂ ਗ੍ਰੈਂਡ ਕਰੂੰਗੀ, ਅਰਮਨ ਧਨੀਆ ਕਰਦਾ ਵਾ। ਅਤੇ ਉੱਧਰ ਮੇਰੇ ਚਨੇ ਉਬਲਣੇ ਧਰੇ ਹੋਏ ਆ, ਦੇਖ ਸਕਦੇ ਹੋ ਤੁਸੀਂ, ਰਿੱਝਦੇ ਆ।
ਸੋ ਅੱਜ ਦਾ ਬਲੌਗ ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖਿਆ ਕਰੋ ਅਤੇ ਆਪਾਂ ਪੂਰਾ ਦਿਖਾਵਾਂਗੇ ਕਿਵੇਂ ਜਾਂਦੇ ਹਾਂ, ਕਿਵੇਂ ਸਮਾਨ ਚੱਕ ਕੇ ਲੈ ਕੇ ਜਾਂਦੇ ਹਾਂ ਅਤੇ ਕਿਵੇਂ ਉੱਥੇ ਯੂਜ ਕਰਦੇ ਹਾਂ। ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ ਵੀ ਕੋਈ ਜਦੋਂ ਕੋਈ ਆ ਜਾਂਦੇ ਆ ਨਾ, ਕਸਟਮਰ ਆਉਂਦੇ ਆ, ਗਾਹਕ ਆਉਂਦੇ ਆ, ਜਦੋਂ ਉਦੋਂ ਨਾ ਇੱਕ ਦੋ ਜਾਣੇ ਅਸੀਂ ਹੁੰਦੇ ਹਾਂ, ਕਿਸੇ ਨਾਲ ਬਣਾਉਣ ਲੱਗ ਜਾਂਦੇ, ਕਿਸੇ ਨਾਲ ਸਭ ਕਰਨ ਲੱਗ ਜਾਂਦਾ, ਸੋ ਬਲੌਗ ਬਣਦਾ ਨਹੀਂ ਗਾ, ਤਾਂ ਕਰਕੇ ਨਹੀਂ ਪੂਰਾ ਬਣਦਾ ਗਾ। ਹੌਲੀ ਹੌਲੀ ਬਣਾਇਆ ਕਰਾਂਗੇ ਇੱਕ ਇੱਕ ਜਣਾ ਕਰਕੇ, ਇਹ ਮੇਰੀ ਬਣਾ ਲਿਆ ਕਰੂਗਾ, ਜੇ ਮੈਂ ਇਹਦਾ ਬਲੌਗ ਲੈ ਲਿਆ ਕਰੂੰ। ਸੋ ਗਾਇਸ ਦੇਖ ਸਕਦੇ ਹੋ ਚੁੱਲ੍ਹਾ ਸਿਲੰਡਰ ਲਾਤਾ ਵਾ ਅਤੇ ਅੱਧਾ ਸਮਾਨ ਲੈ ਗਿਆ ਵਾ ਅਰਮਨ, ਅਤੇ ਇਹਦੇ 'ਚ ਆਪਣੀ ਹੈਗੀ ਸਬਜ਼ੀ, ਇਹਦੇ 'ਚ ਸਬਜ਼ੀ ਬਣੀ ਵੀ ਆ, ਅਤੇ ਇਹਦੇ 'ਚ ਪਏ ਆਪਣੇ ਆਲੂ, ਅਤੇ ਅਰਮਨ ਲੈ ਗਿਆ ਵਾ, ਅਰਮਨ ਮੈਂ ਤੁਹਾਨੂੰ ਦਿਖਾਉਂਦੀ ਹਾਂ ਥੱਲੇ ਉਹਦੇ 'ਤੇ ਸਮਾਨ ਟਕਾਉਂਦਾ ਵਾ ਲੈ ਕੇ ਜਾਣ ਨੂੰ। ਮੈਂ ਉਹਨੂੰ ਕਿਹਾ ਕੱਪੜਾ ਝਾੜ ਕੇ ਵਿਛਾ ਲਾ, ਉਹ ਦੇ ਵਿਚਾਰਾ ਸਮਾਨ ਟਕਾਉਂਦਾ ਵਾ ਰੇਹੜੀ 'ਤੇ, ਕੱਪੜਾ ਵਿਛਾ ਲਿਆ ਇਹਨੇ ਝਾੜ ਕੇ, ਅਤੇ ਹੁਣ ਰੱਖੂਗਾ ਬਾਲਟੀ। ਦੇਖ ਸਕਦੇ ਹੋ ਬੱਚੇ ਦੀ ਮਿਹਨਤ, ਇਹਨੇ ਰੋੜ ਕੇ ਲੈ ਕੇ ਜਾਣੀ ਆ, ਇਹਦੇ ਸਿਰ 'ਤੇ ਮੈਂ ਕੰਮ ਕਰ ਲੂੰਗਾ, ਕਿਉਂਕਿ ਬਹੁਤ ਔਖੀ ਆ ਇਹ ਸਮਾਨ ਰੋੜ ਕੇ ਲੈ ਕੇ ਜਾਣਾ, ਉੱਤੇ ਇੰਨਾ ਸਮਾਨ ਭਰ ਕੇ ਰੋੜ ਕੇ ਲੈ ਕੇ ਜਾਣਾ। ਉਹ ਫਿਰਦਾ ਵਾ, ਪਹਿਲਾਂ ਥੱਲੇ ਰੱਖ ਲਿਆ ਸੀ ਉੱਥੇ, ਰੇਹੜੀ ਝਾੜਨ ਵਾਲੀ ਸੀਗੀ, ਫਿਰ ਸਿਲੰਡਰ ਢੋਲੀ ਲੈ ਕੇ ਜਾਣਾ ਅਤੇ ਜਿਹੜੀ ਸਬਜ਼ੀ ਬਣੀ ਵੀ ਲੈ ਕੇ ਜਾਣੀ, ਇਹ ਸਾਰਾ ਸਮਾਨ ਔਖਾ ਲੱਗਦਾ ਵਾ, ਬਾਕੀ ਆ ਨਿੱਕਾ ਮੋਟਾ ਦਾ ਸਮਾਨ ਕੋਈ ਔਖਾ ਨਹੀਂ ਲੱਗਦਾ ਗਾ। ਆ ਜਾ ਪੁੱਤ। ਚੱਕ ਲੈ, ਚੱਕ ਹੁਣ ਹੁਣ ਚੱਕੂਗਾ ਅਰਮਨ ਢੋਲੀ, ਅਤੇ ਫਿਰ ਮੈਂ ਲੈ ਕੇ ਜਾਊਂਗੀ ਚੁੱਲ੍ਹਾ। ਚੱਕ ਲਓ ਪੁੱਤ, ਅਰਮਨ ਨੂੰ ਗਰਮੀ ਆ ਜਾਂਦੀ ਆ ਜਦੋਂ ਅਰਮਨ ਰੋੜੀ ਰੇੜਦਾ ਰੋੜਦਾ ਵਾ ਰੇੜੀ। ਸੋ ਗਾਇਸ ਇੰਨੀ ਜ਼ਿਆਦਾ ਗਰਮੀ ਆ ਜਾਂਦੀ ਵਿਚਾਰੀ ਨੂੰ ਨਾ, ਬਹੁਤ ਵਜਨ ਆ ਅਤੇ ਜ਼ੋਰ ਲੱਗਦਾ ਵਾ, ਆਉਂਦੀ ਆ ਅਤੇ ਬਹਿ ਕਰਦਾ ਗਿਆ ਪੁੱਤ, ਕੰਮ ਕਰਨਾ ਬਹੁਤ ਔਖਾ ਆ ਨਾ, ਸੌਖਾ ਨਹੀਂ ਗਾ, ਹੈ ਨਾ। ਕੀ ਹੋ ਗਿਆ ਹੁਣ ਆਏ ਆਵਾਂ ਵੀ ਮੇਰੀ ਵੀਡੀਓ ਕਾਹਦੇ ਬਣਾਉਣੀ ਹੈ ਨਾ, ਹੈ ਨਾ, ਕੰਮ ਕਰ ਲੂਗਾ ਪਰ ਕਹਿ ਰਹਿੰਦਾ ਵੀਡੀਓ ਨਾ ਬਣਾ। ਚੱਲ ਪੁੱਤ ਚੱਕ ਲਾ, ਅੱਜ ਬਣਾਉਣੀ ਜ਼ਰੂਰੀ ਸੀ ਵੀਡੀਓ ਤੇਰੀ, ਅਤੇ ਦਿਖਾਵਾਂਗੇ ਅੱਜ ਤੁਹਾਨੂੰ ਵੀ ਕਿਵੇਂ ਸਮਾਨ ਲੈ ਕੇ ਜਾਂਦਾ, ਕਿਉਂਕਿ ਬਹੁਤ ਜ਼ਿਆਦਾ ਔਖਾ ਕੰਮ ਇਹਦਾ ਵਾ, ਉੱਥੇ ਖੜ੍ਹ ਕੇ ਬਣਾਉਣਾ ਕੋਈ ਔਖਾ ਨਹੀਂ ਗਾ, ਉਹ ਮੈਂ ਬਣਾਉਂਦੀ ਹਾਂ ਉਹਦਾ ਕੰਮ, ਉਹ ਕੋਈ ਔਖਾ ਨਹੀਂ ਗਾ, ਜਿਹੜਾ ਲੈ ਕੇ ਜਾਣਾ ਵਾ ਪੌੜੀਆਂ 'ਤੇ ਦੂਜੀ 'ਤੇ ਤੀਜੀ 'ਤੇ ਫਿਰ, ਉਹ ਜ਼ਿਆਦਾ ਔਖਾ ਵਾ। ਤੁਹਾਨੂੰ ਦਿਖਾਉਂਦੀ ਹਾਂ ਕਿੰਨੀਆਂ ਪੌੜੀਆਂ ਉੱਤਰ ਕੇ ਜਾਂਦੇ ਹਾਂ ਅਸੀਂ। ਚੱਲ ਚੱਕ, ਲੈ ਚੱਕ ਪੁੱਟ, ਮੈਂ ਤੈਨੂੰ ਚੱਕਾਵਾਂ, ਉੱਠ ਫੜ, ਮੈਂ ਚੱਕਣਾ ਵਾ, ਚੱਕਣਾ ਢੋਲੀ ਤਾਂ ਤੂੰ ਚੱਕਣੀ ਆ, ਚੱਕ ਫਿਰ, ਇਹ ਤਾਂ ਮੈਂ ਚੱਕਣਾ ਵਾ, ਆਹ ਸਬਜ਼ੀ ਚੱਕਣੀ ਆ, ਇਹਦੀ ਔਖਾ ਵਰਮ, ਇਹ ਤਾਂ ਮੈਂ ਚੱਕ ਲੈਣੀ ਆ ਬਾਅਦ ਚੋਂ, ਮੈਂ ਜਿੰਦਾ ਲਾ ਕੇ ਤੇ ਬਾਹਰ ਰੱਖ ਕੇ ਮੈਂ ਜਿੰਦਾ ਲੈ ਲੈਣ, ਚੱਕ ਤਾਂ ਸਹੀ ਹੁਣ ਢੋਲੀ ਤੇ ਚੱਕ ਲਾ, ਸੋ ਗਾਇਸ ਅਰਮਨ ਸਿਲੰਡਰ ਲੈ ਆਇਆ ਥੱਲੇ, ਅਤੇ ਅਰਮਨ ਨੇ ਹਜੇ ਇੱਕ ਹੋਰ ਪੌੜੀਆਂ ਲਾਉਣੀਆਂ, ਉਹਨੂੰ ਪਤਾ ਨਹੀਂ ਗਾ, ਉਹ ਕਹਿੰਦਾ ਮੇਰੀ ਵੀਡੀਓ ਨਾ ਬਣਾਈ ਸੀੜੀਆਂ ਤੋਂ ਉਤਰਦੀ ਦੀ, ਮੈਂ ਕਿਹਾ ਕੋਈ ਨਾ ਬਣਾ ਲੈਂਦੀ ਹਾਂ, ਅਤੇ ਬਹੁਤ ਜ਼ਿਆਦਾ ਜਾਣੀ ਮਤਲਬ ਔਖਾ ਕੰਮ ਆ ਇਹਦਾ, ਵਿਚਾਰੇ ਦਾ ਜ਼ੋਰ ਲੱਗਦਾ ਰੋਜ਼, ਅਤੇ ਦੇਖ ਸਕਦੇ ਹੋ ਹੁਣ ਉਤਰਿਆ ਵਾ ਉੱਤੋਂ ਜਦੋਂ ਦਾ ਇੱਧਰੋਂ ਆਇਆ, ਹੁਣ ਉਹਨੇ ਉੱਥੇ ਰੱਖਤਾ ਸਿਲੰਡਰ ਦੋ ਪੌੜੀਆਂ ਉਤਰ ਕੇ, ਮੈਂ ਇੱਥੇ ਕਮਰਾ ਨਹੀਂ ਛੱਡ ਸਕਦੀ ਕਿ ਇਕੱਲਾ ਝਾਕਦਾ ਵਾ ਹੁਣ ਮੇਰੇ ਅੰਦਰ, ਰੱਖ ਕੇ ਆ ਜਾ। ਸੋ ਇੱਥੇ ਕਮਰਾ ਨਹੀਂ ਛੱਡ ਸਕਦੇ ਕਿ ਨਾ, ਆਪਾਂ ਇੱਥੇ ਕੁੰਡਾ ਲੋਕ ਲਾ ਕੇ ਰੱਖ ਸਕਦੇ, ਅਤੇ ਬਾਹਰ ਵੀ ਸਮਾਨ ਨਹੀਂ ਰੱਖ ਸਕਦੀ ਮੈਂ, ਉਹਨਾਂ ਟਾਈਮ ਕਹਿੰਦਾ ਮੰਮੀ ਬਾਹਰ ਨਾ ਰੱਖ ਹਜੇ, ਅਤੇ ਤਾਂ ਕਰਕੇ ਮੈਂ ਹਜੇ। ਸੋ ਗਾਇਸ ਹੁਣ ਜਾਂਦੇ ਹਾਂ, ਹੁਣ ਆਪਾਂ ਉੱਥੇ ਪਹੁੰਚ ਕੇ ਦੱਸਾਂਗੇ, ਅਤੇ ਕਿਉਂਕਿ ਰੇਹੜੀ ਰੋਡ ਨਹੀਂ ਬਹੁਤ ਔਖੀ ਆ, ਨਾਲ ਮੈਨੂੰ ਜਾਣਾ ਪੈਂਦਾ ਇੱਕ ਮਨਪ੍ਰੀਤ ਨੂੰ ਨਾਲ ਜਾਊਗਾ, ਅਸੀਂ ਤਿੰਨ ਜਾਣੇ ਜਾਵਾਂਗੇ, ਤਾਂ ਕਿਤੇ ਜਾ ਕੇ ਸਾਡੇ ਤੋਂ ਸਮਾਨ ਰੋੜ ਕੇ ਲਿਜਾ ਪਊਗਾ ਰੋੜੀ, ਕਿਉਂਕਿ ਰਸਤੇ ਨਾ ਬਹੁਤ ਖਰਾਬ ਆ, ਟੁੱਟੇ ਭੱਜੇ ਜੇ ਡਿੰਗੇ ਡਿੰਡੇ ਜੇ, ਕੱਚੇ ਰਸਤੇ ਵਿੱਚ ਇੱਟਾਂ ਵੀ ਜੰਮੀਆਂ ਹੋਈਆਂ ਵਾ ਰੋੜੇ, ਜਦੋਂ ਰੋੜ ਆ ਜਾਂਦਾ ਫਿਰ ਕਿੰਨਾ ਔਖਾ ਹੁੰਦਾ, ਦਾ ਦੂ ਹੁੰਦੀ ਦੁੱਲਣ ਦਾ ਡਰ ਆ ਨਾ ਛੱਲ ਮਾਰ ਕੇ, ਸੋ ਇਸੇ ਕਰਕੇ ਡਰ ਲੱਗਦਾ, ਅਤੇ ਮਿਲਦੇ ਹਾਂ ਫਿਰ ਹੁਣ ਆਪਾਂ ਸਮਾਨ ਚੱਕ ਕੇ ਉੱਥੇ ਲਿਜਾ ਕੇ ਫਿਰ ਮੈਂ। ਸੋ ਗਾਇਸ ਦੇਖ ਸਕਦੇ ਹੋ ਮਨਪ੍ਰੀਤ ਅਰਮਨ ਰੇਹੜੀ ਲੈ ਕੇ ਜਾਂਦੇ ਆ, ਅਤੇ ਮੈਂ ਪਿੱਛੇ ਲੈ ਕੇ ਜਾਊਂਗੀ ਸਬਜ਼ੀ, ਕਿਉਂਕਿ ਸਬਜ਼ੀ ਇਹਦੇ 'ਤੇ ਧਰੀ ਨਹੀਂ ਜਾਂਦੀ ਗੀ। ਸੋ ਗਾਇਸ ਅੱਜ ਸਮਾਪਤੀ ਹੋ ਗਈ ਆ, ਅਤੇ ਅਰਮਨ ਜਾਂਦਾ ਰੇਹੜੀ ਲੈ ਕੇ, ਮੈਂ ਅਤੇ ਅਰਮਨ ਪਿੱਛੇ ਜਾਂਦੇ ਹਾਂ, ਅਤੇ ਅਰਮਨ ਦੇ ਦੇਖ ਸਕਦੇ ਅਰਮਨ ਨੂੰ ਵਿਚਾਰੇ ਨੂੰ ਦੇਖਿਆ, ਆਹ ਜਿਹੜਾ ਚੱਕ ਕੇ ਮਨਪ੍ਰੀਤ ਜਦੋਂ ਚੱਕ ਕਿੱਧਰ ਖਾਣਾ ਪੈਂਦਾ ਉਦੋਂ ਔਖਾ ਲੱਗਦਾ ਜੀ।
ਨਹੀਂ ਨਹੀਂ ਪਲਾਸਟਿਕ ਦੇ ਬਹੁਤ ਲੈਣ ਦੇ ਮੈਂ ਦੋ ਲੈਣ ਦੇ ਕੱਲੇ ਹੋਰ ਅੱਜ ਜੀ ਪਾਣੀ ਜਿਹਾ ਪਾਇਆ ਸੀ ਉਹ ਬਾਲੇ ਵਧੀਆ ਰਹਿ ਗਏ ਸਗੋਂ ਸਮਾਪਤੀ ਹੋ ਗਈ ਹੈ ਟਾਈਮ ਨਾਲ ਹੀ ਅੱਜ ਸੀਗਾ ਐਤਵਾਰ ਤੇ ਐਤਵਾਰ ਕਰਕੇ ਸਮਾਪਤੀ ਟਾਈਮ ਨਾਲ ਹੀ ਹੋ ਗਈ ਤੇ ਮਨ ਵੀ ਚੱਲ ਗਈ ਵਿੱਚ ਫਿਰ ਇਹਨੇ ਟਾਈਮ ਆਉਂਦੇ समान लिया देख सकते हो मिर्चा लिया मैं दो तीन लिफाफे च एक दो तीजा तिना तिना लिफाफे च है मिर्चा हरिया ते आ किलो एच किलो वा ते एच किलो आ जड़ियां हैगियां कहिंदे बहुत ज़्यादा करारियां वा ते टमाटर लिया थले अदरक पे ते आ धनिया लिया धनिया दी आपां बनावांगे चटनी ते आ प्याज लिया भी धनिया वा चटनी बनावांगे इहदी पहला मैं टमाटर की चटनी बनाई है देख सकदे हो तुसीं थोड़ी जी इहनूं मैं कढ के ना फिर इहदे च मैं दूजी होर चटनी बनाऊंगी ते आ मैं डब्बे लिया नवें पिंक वाले दो ते दो आ वाले तो इन्हों समान पाने कट के सौदा सारा उदा ही खंडिया पाया वा हूँ देखते इन की पैंता वा तो पाने समान रोटी बना फिर मैं रोटी बना लगती हूँ आटा मेरा इन्ना बच गया से अच्छे फिर आप रोटी बनावा।